पठानकोट तो एक वीडियो वायरल हुई है जिस विच एक शख्स दे वलो दूसरे शख्स दी मारकुट की जा रही है। पठानकोट दे वार्ड नंबर 27 दी वीडियो है। जिक्र खास है कि भाजपा दे नाल संबंध रखने वाले मौजूदा कौंसलर दी मारकुट की जा रही है, जिस दे विच तुसी देख सकते हो कि एक शख्स किवें उस व्यक्ति नूं मारदा होया नजर आ रहा है। वायरल वीडियो दे विच कुछ लोग कौंसलर दी बुरे तरीके दे नाल मारकुट कर रहे ने। वीडियो दे विच दिखाया गया है कि रात दे समय कौंसलर किसी औरत दे घर विच गया सी। जिक्र खास है कि जब इस पूरे मामले ते औरत दा बयान लिया गया तो उन्होंने कहना सी कि कौंसलर उन्होंने घर राशन देन दे लई आया सी, अते जिस व्यक्ति दे वल्लों उस दी मारकुट की गई है उस दे नाल उन्हां दा तलाक दा केस चल रहा है। रात नूं इह होया कि इस नील अपने विशा भाजी होरी और मेरे मामा जी मैनूं राशन देन आए ते ਇਹਦੇ ਗੇਟ ਦੇ ਵਿੱਚ ਹੀ ਸੀਗੇ ਅਤੇ ਇਹਨਾਂ ਨੇ ਮੇਰੇ ਸੁਨੀਲ ਜਿਹੜੇ ਹੈਗੇ ਨੇ ਅਤੇ ਇਹਨਾਂ ਦੇ ਬ੍ਰਦਰ ਜਿਹੜੇ ਚਾਰ ਪੰਜ ਜਣੇ ਇਹ ਸਾਰਿਆਂ ਨੇ ਵਿਸ਼ੇ ਭਾਜੀ ਨਾਲ ਗੇਟ ਦੇ ਵਿੱਚੋਂ ਮਤਲਬ ਫੜ ਕੇ ਅਤੇ ਅੰਦਰ ਮੇਰੇ ਅੰਦਰ ਨੂੰ ਲੈ ਗਏ ਨੇ ਅਤੇ ਇਹਨਾਂ ਨੂੰ ਮਾਰਨਾ ਸ਼ੁਰੂ ਕਰਤਾ, ਮੈਨੂੰ ਵੀ ਸਮਾਨ ਸਮੂਨ ਵੀ ਮੇਰਾ ਤੋੜਿਆ ਇਹਨਾਂ ਨੇ ਅਤੇ ਮਤਲਬ ਕਾਫੀ ਜ਼ਿਆਦਾ ਇਹਨਾਂ ਨੇ ਕੀਤਾ, ਮਤਲਬ ਇਹਨਾਂ ਨੇ ਲੜਾਈ ਝਗੜੇ ਕੀਤੇ ਇਹਨਾਂ ਨੇ ਸਰ ਇਹ ਤਾਂ ਮਤਲਬ ਮੈਨੂੰ ਆਪਣੀ ਜਾਨ ਦਾ ਖਤਰਾ ਹੈਗਾ। ਕਰ ਰਾਤ ਸਰ ਵਿਸ਼ਵ ਜਿਹੜਾ ਆ ਮੈਨੂੰ ਪਤਾ ਲੱਗਾ ਸੀ ਕਿ ਇਹ ਹਰ ਰੋਜ਼ ਇਹਦੇ ਘਰ ਜਾਂਦਾ ਰਾਤ ਨੂੰ, ਕਾਫੀ ਦਿਨਾਂ ਤੋਂ ਮੈਨੂੰ ਪਤਾ ਲੱਗਦਾ ਪਿਆ ਸੀ ਅਤੇ ਕੱਲ੍ਹ ਰਾਤ ਨੂੰ ਮੈਂ ਆਪਣੇ ਘਰ ਦੇ ਬਾਹਰ ਖੜ੍ਹਾ ਸੀ, ਇਹ ਬੰਦਾ ਸ਼ਰਾਬ ਪੀ ਕੇ ਗਲੇ ਦੇ ਵਿੱਚੋਂ ਲੰਘਿਆ, ਮੈਂ ਇਹਨੂੰ ਵੇਖ ਲਿਆ, ਬਸ ਫਿਰ ਮੈਂ ਇਹਦੀ ਸੀਆਈਡੀ ਰੱਖੀ, ਇਹ ਸਿੱਧਾ ਆਪਣੀ ਗਲੀ ਦੇ ਵਿੱਚ ਘੁੰਮ ਕੇ ਲੁੱਕ ਕੇ ਰਾਤ ਨੂੰ 11 ਵਜੇ ਦਾ ਟਾਈਮ ਸੀ, ਉੱਧਰ ਦੀ ਆ ਕੇ ਮੈਂ ਇਹਨੂੰ ਉਹਦੇ ਗੇਟ ਦੇ ਅੰਦਰ ਵੜਦੇ ਵੇਖ ਲਿਆ ਸੀ ਇਹਨੂੰ। ਮੈਂ ਅੱਧਾ ਘੰਟਾ ਉਸ ਗੇਟ ਦੇ ਬਾਹਰ ਖੜ੍ਹਾ ਰਿਹਾ ਕਿ ਇਹ ਕਦੋਂ ਬਾਹਰ ਆਉਂਦਾ, ਇਹਨਾਂ ਨੇ ਅੰਦਰ ਗੇਟ ਬੰਦ, ਮੈਂ ਗੇਟ ਨੂੰ ਖੋਲ੍ਹਣ ਦੀ ਕੋਸ਼ਿਸ਼, ਗੇਟ ਬੰਦ ਸੀ, ਅੰਦਰ ਲੈਟਾ ਬੰਦ ਸੀ, ਫਿਰ ਅੱਧਾ ਘੰਟਾ ਮੈਂ ਵੇਟ ਕਰਕੇ ਫਿਰ ਮੈਂ ਬੜੀ ਕੋਸ਼ਿਸ਼ ਨਾਲ ਅੰਦਰ ਵੜਿਆ, ਜਾ ਕੇ ਜਦੋਂ ਮੈਨੂੰ ਫੜਿਆ ਜਾਂ ਦੋਨੇ ਅੰਦਰ ਬੈਠਦੇ ਸੀ, ਦੋਨੇ ਲੰਮੇ ਪਏ ਸੀ, ਫਿਰ ਮੈਂ ਵੀਡੀਓ ਰੌਲਾ ਪਾਇਆ, ਮੇਰੇ ਭਰਾ ਵੀ ਆਏ, ਯਾਰ ਦੋਸਤ ਹੋਰ ਮਹੱਲੇ ਵਾਲੇ ਵੀ ਆਏ, ਸਾਰਿਆਂ ਨੇ ਵੇਖਿਆ, ਵੀਡੀਓ ਬਣਾਈ, ਮੈਨੂੰ ਫੜ ਕੇ ਇਹਨੇ ਦੌੜਨ ਦੀ ਬਹੁਤ ਕੋਸ਼ਿਸ਼ ਕੀਤੀ, ਮੇਰੇ ਨਾਲ ਹੱਥੋਂ ਪਾਈ ਵੀ ਕੀਤੀ, ਬਾਅਦ 'ਚ ਇਹਦੇ ਭਰਾ ਆਏ, ਚਾਚੇ ਆਏ, ਇਹਨਾਂ ਨੇ ਵੀ ਇਹਨਾਂ ਹੱਥੋਂ ਪਾਈ ਕੀਤੀ ਕਿ ਮੈਨੂੰ ਛੱਡ ਦੇ ਇਹਨੂੰ ਜਾਣ ਦੇ, ਮੈਂ ਕਿਹਾ ਇੱਦਾਂ ਕਿੱਦਾਂ ਜਾਣ ਦੇਣਾ, ਪੁਲਿਸ ਵਾਲੇ ਆਏ ਸੀ ਫਿਰ ਮੈਂ ਇਹਨੂੰ ਛੱਡਿਆ ਸੀ। ਦੋਸਤੋ ਰਾਤ ਨੂੰ 11:30 ਵਜੇ ਕਹਿੰਦਾ ਮੈਂ ਰਾਸ਼ਨ ਦੇਣ ਆਇਆ ਸੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਕਿੱਥੇ ਰਾਸ਼ਨ, ਉੱਥੇ ਕੋਈ ਰਾਸ਼ਨ ਨਹੀਂ ਸੀ ਪਿਆ ਉਸ ਟਾਈਮ, ਕੋਈ ਰਾਸ਼ਨ ਨਹੀਂ ਸੀ, ਵੀਡੀਓ ਵਿੱਚ ਕਿਤੇ ਵੀ ਰਾਸ਼ਨ ਨਹੀਂ ਲੱਭਾ, ਫਿਰ ਬਾਅਦ 'ਚ ਇਹ ਇੰਨੀ ਗੱਲ ਕਹਿ ਕੇ ਰਾਤ ਨੂੰ 11:30, ਦੋਸਤੋ ਕਿਹੜਾ MC ਆ ਜਿਹੜਾ ਇਕੱਲਾ ਰਾਸ਼ਨ ਦੇਣ ਜਾਂਦਾ, ਇਕੱਲੀ ਜਨਾਨੀ ਘਰ ਜਿਹੜੀ ਵੀ ਇੱਦਾਂ ਦੀ ਜਿਹੜੀ ਜਿਹਨੇ ਇੱਕ ਬੰਦੇ ਦਾ ਰੇਪ ਕੇਸ ਪਾਇਆ ਹੋਵੇ ਸਾਰੇ ਮਹੱਲੇ ਨੂੰ ਪਤਾ ਉਸ ਜਨਾਨੀ ਦੇ ਕਰੈਕਟਰ ਦਾ, ਇਸ ਜਣੇ ਦੇ ਘਰ ਇੱਕ MC ਰਾਤ ਨੂੰ 11 ਵਜੇ ਸਾਡੇ ਘਰ ਕਿੱਦਾਂ ਇੱਕ ਇਕੱਲਾ ਰਾਸ਼ਨ ਦੇਣ ਜਾਣਦਾ ਵੇ, ਦੱਸੋ ਮੈਨੂੰ, ਉਹਨਾਂ ਕੋਈ ਬੰਦਾ ਕਿਉਂ ਨਹੀਂ ਗਿਆ, ਕੋਈ ਜਨਾਨੀ ਕਿਉਂ ਨਹੀਂ ਗਈ, ਇਹਨੂੰ ਪਤਾ ਸੀ ਉਹ ਇਕੱਲੀ ਜਨਾਨੀ ਆ, ਉਸ ਜਨਾਨੀ ਦੀ ਸਗੀ ਮਾਂ ਉਹਨਾਂ ਨਹੀਂ ਰਹਿੰਦੀ, ਕਿਉਂ ਨਹੀਂ ਰਹਿੰਦੀ ਉਸ ਜਨਾਨੀ, ਉੱਥੇ ਉਸ ਜਨਾਨੀ ਦਾ ਟਰੈਕਟਰ ਗੰਦਾ ਆ, ਉਸ ਜਨਾਨੀ ਨੂੰ ਹਾਲੇ 2 ਮਹੀਨੇ ਪਹਿਲਾਂ 1,80,000 ਮੈਂ ਖਰਚਾ ਦਿੰਦਾ, ਹਰ ਮਹੀਨੇ 5,000, ਉਸ ਜਨਾਨੀ ਨੂੰ ਤਾਂ ਰਾਸ਼ਨ ਦੀ ਲੋੜ ਹੀ ਨਹੀਂ, ਇਹ ਕਿੱਦਾਂ ਉਹਨੂੰ ਰਾਸ਼ਨ ਦੇਣ ਜਾਣਦਾ ਪਿਆ, ਦੱਸੋ ਬਾਕੀ ਮਤਲਬ ਕਿਸੇ ਨੂੰ ਰਾਸ਼ਨ ਨਹੀਂ ਦਿੱਤਾ, ਸਿਰਫ ਉਹ ਜਨਾਨੀ ਇਹਦੀ ਸਗੀ ਸੀ, ਉਹ ਜਨਾਨੀ ਇਹਦੀ ਐਕਚੁਲੀ ਉਸ ਜਨਾਨੀ ਨਾਲ ਇਹਦੇ ਨਜਾਇਜ਼ ਸੰਬੰਧ ਸੀ ਬਹੁਤ ਦੇਰ ਤੋਂ ਹੀ, ਜੋ ਕਿ ਮੈਨੂੰ ਪਤਾ ਲੱਗਿਆ ਸੀ, ਜਿਸ ਕਾਰਨ ਇਸ ਜਨਾਨੀ ਨੇ ਅਤੇ ਇਸ ਵਿਸ਼ਵ ਨੇ ਮੀਨਾਕਸ਼ੀ ਨੇ ਦੋਨਾਂ ਨੇ ਮਿਲ ਕੇ ਮੈਨੂੰ ਕੇਸ ਫਸਾ ਕੇ ਮੇਰਾ ਵਿਆਹ ਕਰਾ ਕੇ ਮੇਰੇ ਤੋਂ ਪੈਸੇ ਇਹਨਾਂ ਨੇ ਮੰਗੇ, 10 ਲੱਖ ਰੁਪਇਆ ਕੋਰਟ 'ਚ ਵੀ ਮੰਗਿਆ ਕੁੜੀ ਨੇ, 10 ਲੱਖ ਰੁਪਇਆ ਵਿਸ਼ਵ ਨੇ ਵੀ ਕਿਹਾ ਸੀ ਕਿ ਤੂੰ 10 ਲੱਖ ਦੇ। ਫਿਲਹਾਲ ਕੌਂਸਲਰ ਨੇ ਵੀ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਸ਼ਖਸ ਦੇ ਵੱਲੋਂ ਉਹਨਾਂ ਦੀ ਪਿਟਾਈ ਕੀਤੀ ਗਈ ਹੈ ਉਸ ਦੇ ਨਾਲ ਪੁਰਾਣੀ ਰੰਜਿਸ਼ ਰੱਖਦਾ ਹੈ। ਮੈਂ ਜਿੱਦਾਂ ਕਰੋਨਾ ਦੇ ਕਰਕੇ ਲੋਕਾਂ ਨੂੰ ਰਾਸ਼ਨ ਦੀ ਬੜੀ ਪ੍ਰੋਬਲਮ ਆਉਣੀ ਨਾ, ਮੈਂ ਰੂਟੀਨ ਜੀ ਸ਼ਾਮ ਨੂੰ ਵੰਡਦਾ ਪਿਆ ਸੀ, ਇਹਦਾ ਕੁੜੀ ਦਾ ਵੀ ਮੈਨੂੰ ਫੋਨ ਆਇਆ ਸੀ, ਭਾਅ ਜੀ ਸਾਡੇ ਘਰ ਵੀ ਰਾਸ਼ਨ ਨਹੀਂ ਹੈਗਾ ਅਤੇ ਮੈਂ ਇਕੱਲੀ ਰਹਿ ਹੁੰਦੀ ਹਾਂ, ਮੈਂ ਇਹਦੇ ਮਾਮਾ ਜੀ ਨੂੰ ਲਾਇਆ, ਉਹ ਮੇਰੇ ਨਾਲ ਆਏ, ਆਪਾਂ ਇਹਨੂੰ ਰਾਸ਼ਨ ਦਿੱਤਾ, ਰਾਸ਼ਨ ਦੇ ਕਿਉਂਕਿ ਜਿੱਦਾਂ ਕਿ ਅਸੀਂ ਅੱਗੇ ਗਏ ਹਾਂ ਅਗਲੀ ਘਰ ਰਾਸ਼ਨ ਵੰਡਾਉਣਾ ਸੀਗਾ, ਅਤੇ ਉੱਥੇ ਸੁਨੀਲ ਹੋਰੀ 4-5 ਘਰ ਖੜ੍ਹੇ ਹੀ ਸੀਗੇ, ਉਹਨਾਂ ਨੇ ਜੱਫਾ ਪਾ ਲਿਆ, ਜੱਫਾ ਪਾ ਕੇ ਨਾ ਉਹਨੂੰ ਖਿੱਚ ਕੇ ਨਾ ਅੰਦਰ ਲੈ ਗਏ, ਅੰਦਰ ਲੈ ਕੇ ਫਿਰ ਉਹਨਾਂ ਨੇ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਵੀ ਤੂੰ ਇੱਥੇ ਗਲਤ ਕੰਮ ਕਰਨਾ ਆ, ਜਦਕਿ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਹੈ ਨਾ, ਮੈਂ ਰੂਟੀਨ 'ਚ ਰਾਸ਼ਨ ਵੰਡਿਆ ਸੀ, ਹੋਰ ਵੀ ਇਸ ਤੋਂ ਇਲਾਵਾ ਵੀ ਇਸ ਕੁੜੀ ਤੋਂ ਇਲਾਵਾ ਵੀ ਕੋਈ 10-15 ਬੰਦਿਆਂ ਨੂੰ ਰਾਸ਼ਨ ਦਿੱਤਾ ਸੀ ਮਸ਼ਾ ਵੀ। ਬਿਲਕੁਲ ਇੱਕ 2008 'ਚ ਨਾ ਸਾਡੇ ਨਾਲ ਵੀ ਇਹਨਾਂ ਦਾ ਝਗੜਾ ਹੋਇਆ ਸੀਗਾ, ਅਤੇ ਉਹਦੇ ਬਾਅਦ ਜਿਹੜੀ ਲੜਕੀ ਆ ਨਾ ਜੀ, ਇਹ ਲੜਕੀ ਨਾਲ ਇਹਦੇ ਸੰਬੰਧ ਸੀਗੇ, ਇਹ ਵਿਆਹ ਨਹੀਂ ਕਰਵਾਉਂਦਾ ਅਤੇ ਵਿਆਹ ਨਹੀਂ ਕਰਵਾਉਂਦਾ ਸੀਗਾ, ਅਤੇ ਉਹਨੇ ਕੁੜੀ ਨੇ ਤਾਂ ਪਰਚਾ ਦਰਜ ਕਰਾ 376 ਦਾ, ਪਰਚਾ ਦਰਜ ਹੋਣ ਤੋਂ ਬਾਅਦ ਫਿਰ ਇਹਨੇ ਵਿਆਹ ਕਰਵਾ ਲਿਆ, ਜਦੋਂ FIR ਕੈਂਸਲ ਹੋ ਗਈ ਅਤੇ ਇਹਨੇ ਕੁੜੀ ਨੂੰ ਛੱਡਤਾ, ਬਸ ਉਹ ਹੁੰਦਕ ਸੀਗੀ ਇਹਨੂੰ। ਫਿਲਹਾਲ ਪੁਲਿਸ ਨੂੰ ਦੋਨਾਂ ਪਾਰਟੀਆਂ ਦੇ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਦੇ ਦਿੱਤੀ ਗਈ ਹੈ, ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਕੌਣ ਦੋਸ਼ੀ ਹੈ ਅਤੇ ਫੇਰੀਬੰਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪੁਲਿਸ ਕੋਲ ਕੰਪਲੇਂਟ ਆ ਗਈ ਹੈ ਅਤੇ
ਆਪਾਂ ਉੱਥੇ ਜੋ ਬਣਦੀ ਹੋਏਗੀ ਕਾਰਵਾਈ ਕਾਨੂੰਨ ਮੁਤਾਬਕ ਉਹ ਕਰਾਂਗੇ ਜੀ ਇਨਕੁਆਇਰੀ ਕਰਨ ਤੋਂ ਬਾਅਦ, ਉਹ ਵੀ ਇਨਕੁਆਇਰੀ ਕਰਨ ਤੋਂ ਬਾਅਦ, ਇਨਕੁਆਇਰੀ ਚੱਲ ਰਹੀ, ਉਸ ਤੋਂ ਬਾਅਦ ਜੋ ਬਣਦਾ ਹੋਏਗਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸੋ ਦੋਨਾਂ ਪਾਰਟੀਆਂ ਦੇ ਅਸੀਂ ਬਿਆਨ ਲਿਖ ਰਹੇ ਹਾਂ, ਹੌਲੀ ਹੌਲੀ ਗੱਲ ਸਾਹਮਣੇ ਆ ਜਾਵੇਗੀ, ਇੱਕ ਅੱਧੇ ਦਿਨ 'ਚ ਜਦੋਂ ਇਨਕੁਆਇਰੀ ਮੁਕੰਮਲ ਕਰਾਂਗੇ ਫੈਕਟਸ ਸਾਹਮਣੇ ਆ ਜਾਣਗੇ, ਕੌਣ ਸੱਚ ਬੋਲ ਰਿਹਾ ਕੌਣ ਝੂਠ ਬੋਲ ਰਿਹਾ, ਫਿਰ ਉਹਦੇ ਮੁਤਾਬਕ ਆਪਾਂ ਅੱਗੇ ਨੈਕਸਟ ਕੋਰਸ ਆਫ ਐਕਸ਼ਨ ਕੀਤਾ ਜਾਵੇਗਾ। ਪਠਾਨਕੋਟ ਤੋਂ ਜਤਿਨ ਸ਼ਰਮਾ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ ਐਨ ਆਰ ਆਈ।